ਅੱਛਾ ਜੀ ਮੈਂ ਨਾ ਕਈ ਕ੍ਰੀਏਟਰ ਦੀ ਵੀਡੀਓ ਵੇਖੀ ਹਨ ਭਾਜੀ ਇਹ ਮੈਚ ਚੈੱਕ ਖੇਡ ਮੈਨੂੰ ਲੱਗਿਆ ਉਹ ਆਪੀ ਸਾਊਂਡ ਐਡ ਕਰਦੇ ਹੁੰਦੇ ਨੇ ਭਾਜੀ ਪਰ ਜਿਸ ਟਾਈਮ ਨਾ ਕਿਸ ਨਾਮ ਹੈ ਮੈਪ ਟਰਾਈ ਕੀਤਾ ਤੇ ਇਹਦੇ ਵਿੱਚ ਆਪੀ ਸਾਊਂਡ ਚੈੱਕ ਕਰੋ ਓ ਮਾਈ ਯੈਸ ਚਲੋ ਜੀ ਮੈਂ ਬਾਹਰ ਨਹੀਂ ਪੱਟੀ ਤੁਸੀਂ ਵਾਈ ਬਟ ਕਿਦਾਂ ਵੇ ਪੱਟੀ ਸੀਰੀਅਸਲੀ ਇਹ ਦੱਸੀ ਗਈ ਹੈ ਜੀ ਉਹ ਬਟ ਨਹੀਂ ਪੱਟੀ ਕੇ ਠੀਕ ਹੋ ਗਏ ਨਾ ਟਰਾਈ ਕਰਿਆ ਉਹ ਮੈਂ ਕੋਡ ਮੈਂ ਉੱਤੇ ਲਾ ਦੇਣਾ ਵਾ ਕਾਫੀ ਅੱਛਾ ਕਾਫੀ ਮਜ਼ਾਹੀਆ ਸਾਊਂਡ ਆ Oh my god. Oh my yes. Oh my yes. Oh my yes.